ਪੰਜਾਬੀ ਭਾਈਚਾਰੇ ਦੀ ਜਾਣੀ ਪਹਿਚਾਣੀ ਸ਼ਖਸੀਅਤ ਮੋਰਗੇਜ ਬ੍ਰੋਕਰ ਪਰਮਿੰਦਰ ਮਾਂਗਟ ਵੱਲੋਂ ਬੀਤੇ ਦਿਨੀ ਆਪਣੇ ਗ੍ਰਹਿ ਵਿਖੇ ਲਿਬਰਲ ਪਾਰਟੀ ਤੋਂ ਬ੍ਰਾਂਪਟਨ ਹਲਕੇ ਦੇ ਸਾਰੇ ਉਮੀਦਵਾਰਾਂ ਦੇ ਹੱਕ ਵਿੱਚ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਪਰਮਿੰਦਰ ਮਾਂਗਟ ਹੋਰਾਂ ਦੇ ਦੋਸਤ ਮਿੱਤਰ ਅਤੇ ਸਹਿਯੋਗੀ ਪਹੁੰਚੇ ਹੋਏ ਸਨ। ਬ੍ਰਾਂਪਟਨ ਦੇ 5 ਹਲਕਿਆਂ ਦੇ ਲਿਬਰਲ ਉਮੀਦਵਾਰ ਵੀ ਪਹੁੰਚੇ ਅਤੇ ਉਹਨਾਂ ਹਾਜ਼ਰ ਮਹਿਮਾਨਾਂ ਦੇ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ। ਇਸ ਤੋਂ ਇਲਾਵਾ ਕਈ ਪਤਵੰਤਿਆਂ ਨੇ ਆਪਣੇ ਵਿਚਾਰ ਰੱਖੇ। ਸਮਾਗਮ ਦੀ ਕਾਰਵਾਈ ਪਰਮਿੰਦਰ ਮਾਂਗਟ ਦੇ ਸਪੁੱਤਰ ਗੁਰਵਿੰਦਰ ਮਾਂਗਟ ਵੱਲੋਂ ਬਾਖੂਬੀ ਨਿਭਾਈ ਗਈ। ਪੇਸ਼ ਹੈ ਇਸ ਸਮਾਗਮ ਦੀ ਕੁਝ ਝਲਕੀਆਂ।